ਸਤਿ ਸ਼੍ਰੀ ਅਕਾਲ ਫਰੈਂਡਸ। ਅੱਜ ਮੈਂ ਐਪਲ ਜੈਲੀ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। 1 ਕਿਲੋ ਐਪਲ ਧੋ ਕੇ ਟੁਕੜਿਆਂ ਵਿੱਚ ਕੱਟ ਲੈਣੇ, ਬਾਹਲੇ ਛੋਟੇ ਨਹੀਂ ਕੱਟਣੇ, ਜਿੱਦਾਂ ਹਿਸਾਬ ਦੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਤੀਲੇ ਵਿੱਚ ਫਿਰ ਰਿਝਾਉਣ ਵਾਸਤੇ ਰੱਖ ਦੇਣੇ। ਜਦੋਂ ਬਣ ਜਾਣ ਤਾਂ ਫਿਰ ਇੱਕ ਰਾਤ ਵਾਸਤੇ ਇਹਨਾਂ ਰੱਖ ਦੇਣੇ। ਇਹ ਨਾ ਦੂਸਰੇ ਦਿਨ ਜੂਸ ਨਿਤਾਰ ਲੈਣਾ, ਇਹਨਾਂ ਵਿੱਚੋਂ ਕੱਢ ਲੈਣਾ ਹੈ ਨਾ, ਅਤੇ ਐਪਲ ਦੀ ਪਿਊਰੀ ਬਣਾ ਲੈਣੀ ਹੈ ਨਾ, ਐਪਲਾਂ ਦੀ। ਅਤੇ ਜੇਕਰ ਜ਼ਰੂਰਤ ਪਵੇ ਤਾਂ ਹੋਰ ਵੀ ਜੂਸ ਤੁਸੀਂ ਘਰ ਦਾ ਜਾਂ ਰੈਡੀਮੇਡ ਵਰਤ ਸਕਦੇ ਹੋ ਨਾ, ਪਾ ਸਕਦੇ ਹੋ। ਅਤੇ ਅੱਧਾ ਕੱਪ ਖੰਡ ਦਾ ਅਤੇ 2-3 ਚਮਚੇ ਨਿੰਬੂ ਦਾ ਪਾ ਕੇ ਪਕਾ ਲੈਣੇ ਹੈ ਨਾ, ਜਦ ਤੱਕ ਬਣਦੀ ਆ। ਅਤੇ ਤੁਸੀਂ ਰੋਟੀ, ਬਰੈਡ ਜਾਂ ਹੋਰ ਖਾਣੇ ਦੇ ਨਾਲ ਵੀ ਕਿਸੇ ਦੇ ਨਾਲ ਵੀ ਵਿੱਚ ਐਡ ਕਰ ਸਕਦੇ, ਜਾਂ ਸਾਗ 'ਤੇ ਨਾ ਤੁਸੀਂ ਯੂਜ਼ ਕਰ ਸਕਦੇ ਆ। ਆਪਣੇ ਵਿਚਾਰ ਦੇਣਾ ਜੀ ਅੱਗੇ ਤੋਂ ਹੋਰ ਵਧੀਆ ਕਰਨ ਵਾਸਤੇ, ਸਾਥ ਦੇਣਾ। ਇਹ ਭੁੱਲਾਂ ਦੀ ਖਿਮਾ ਕਰਨੀ। ਜੇਕਰ ਪਸੰਦ ਆਵੇ ਤਾਂ ਪਸੰਦ ਕਰਨਾ, ਕਮੈਂਟ ਅਤੇ ਸ਼ੇਅਰ ਕਰਨਾ ਜੀ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੈਂ ਤਾਂ ਰੋਟੀਆਂ ਫ੍ਰੀਜ਼ ਕੀਤੀਆਂ ਸੀ ਨਾ, YouTube 'ਤੇ ਵੀਡੀਓ ਦੇਖ ਕੇ, ਵਧੀਆ ਰਹਿੰਦੀਆਂ। ਅੱਜ ਕੁਝ ਹੋਰ ਖਾਣ ਨੂੰ ਜੀ ਨਹੀਂ ਸੀ ਕਰਦਾ, ਤਾਂ ਰੋਟੀ ਉੱਤੇ ਜੈਲੀ ਇਹੋ ਲਾ ਕੇ ਮੈਂ ਖਾ ਲਈ ਸੀ ਅਤੇ ਬਹੁਤ ਵਧੀਆ ਲੱਗੀ। ਅਤੇ ਓਕੇ ਜੀ, ਆਪਣਾ ਧਿਆਨ ਰੱਖਣਾ ਜੀ।